सो बंदी सिंह रिहाई मार्च जिहड़ी अज सिख जथेबंदियां वल्लों कढ़ी गई है, मार्च कढ़िया गया एक ते जिहड़ा काफला सी बहुत वड्डी गिणती दे विच लोग पहुँचे हुए ने। बंदी सिंघां दी रिहाई दी मंग है जिहड़ी चुकी जा रही है ते फिलहाल चंडीगढ़ मोहाली दा जिहड़ा बॉर्डर हैगा उत्थे सारा काफला रुकिया होया ते 7 मैंबर डेलीगेशन है जिहड़ा उह पंजाब दे गवर्नर नूं मिलन गया, जिहड़ियां मंगां ने अपणियां लै के गए ने। सो गवर्नर दे नाल मिल के की गलबात हुंदी है उस तो बाद उन्हां दे नाल गलबात करके जरूर पता चलेगा, पर फिलहाल जिहड़े लोग ने बहुत दूरों दूरों आए हुए ने ते नौजवानों तो लैके बजुर्गों तक जिन्ने भी लोग ने उह इत्थे पहुँचे हुए ने ते फिलहाल बॉर्डर दे उत्ते जिहड़े लोग ने उह शांतमई तरीके दे नाल बैठे हुए ने। मैं अज महसूस कर रहा भी जेड़ा अंदर बैठे तुसी 90% ने उन्होंने दर्शन भी नहीं किए पर थोड़ा प्यार है जेड़ा अज तुसी दिखा रहे हो उस करके मैं उन्होंने वालों थोड़ा बहुत बहुत धन्यवाद करना। आपा ने अनुशासन च रह के अगला प्रोग्राम देखो उन्होंने एक एक प्रोग्राम दी सानू हुक्म किया भी किस तरह नौजवानों मेरा सुनेहा पहुंचाना तुसी उन्हां दा सुनेहा सुन की कृपालता करो थोड़े भावनावां दी बहुत कदर करते हैं। मेरा थोड़े चरणों च सिर झुकदा भी जिहड़ा तुसी प्यार अज जगतार सिंह हवारा नाल दिखाया के उस प्यार बरकरार रखते हुए अनुशासन च रह के देखो असीं नहीं चाहते भी किसी नौजवान का कोई नुकसान हो। दूजे पासे खड़े अपने भरा हैं ये भी अपने पिछों है आपने अपनी आवाज सरकार तक पहुँचानी है ये थोड़ी आवाज सेंटर सरकार तक पहुँच रही है एजेंसियां नूं सारा पता किन्ना घट होया। सब तो पहला मेरी बेनती है भी एक जे तुसी उन्हां नूं प्यार कर दिओ जिथे भी जगह मिलती है एक बारी बैठ जाओ। नेता जी सरदार गुरचरण सिंह जी आप जी नूं संबोधित कर रहे थे ते हुण बेनती करदे आ सारे नूं हुण डेलीगेशन दे रूप में भी मेमोरेंडम भी देना है जो सरकार का नुमाइंदा होता है स्टेज चलती रहेगी। हुण असीं भाई पंज प्यारां दे विचों जो अशीर्वाद दे के आए थे सरदार सतराम सिंह जी जथेदार साहब जी जथेदार साहब खंडा साहब जी सतनाम सिंह जी खंडा जी आप जी नूं संबोधित करनगे जी प्यार सत्कार दे नाल संगत ने इन्हां दा साथ भी देना ते इन्हां दे अनमोल विचार भी सुनने ने। ए सतनाम सिंह जी खंडा जी खंडा ओ ने जिन्हां ने जथेदार जगिंदर जथेदार गुरभजन सिंह जी नूं आउदे तों सेवा मुक्त कीता सीगा इन्हां दी भी बहुत वड्डी कुरबानी है ये उदन के नाल चले आ रहे हैं ये भी अपने समूह अपने विचार संगतां दे दरमियान रख रहे हैं जी सरदार सतनाम सिंह जी खंडा जी। बहुत ही सत्कारयोग बजुर्ग ते खास करके नौजवान वीरो भरावो गुरु फतेह सांझी करो वाहिगुरु जी का खालसा वाहिगुरु जी की फतेह। अज जिहड़ा आपां शहीदी सिंघां दी बंद खलासी वास्ते जिहड़ा आपां उत्थों काफला बन के इत्थे आए हाँ इत्थे आपां उन्हां वीरां नूं जिहड़े जेलां दे विच 30-30 साल तो घर बैठे ने आपां नूं किते घर दे विच दो दिन वेले हो के रहना पवे तां आपां घर विच दो दिनां बाद ही आपां नूं किन्नी मुसीबत आ जांदी है इस करके आपां उन्हां नूं होर कोई सरकार उन्हां ते सख्ती करे इहो जिहा काम करन वास्ते नहीं आए आपां साडा इको एक ही मकसद है कि 1984 तो लैके अज तक मैं हुण वालिआं नूं भी कह रहा जिहड़े हुण जिहड़े फड़ फड़ के एवें झूठे केस पा पा के फड़ी जांदे ने रेफरेंडम दे नाम थले उन्हां भी सारिआं नूं सरकार रिहा करे आपां इस गल वास्ते आए हैं क्योंकि जिन्ने भी सिंह शहीद उत्थे जेलां विच बैठे ने भावें भाई जगतार सिंह वारा ने भाई जगतार सिंह तारा ने परमजीत सिंह भौरा ने भाई दविंदरपाल सिंह ने जां होर जिन्ने भी हैगे आ 1984 तो लैके अज तक जिहड़े सिंह असीं इह नहीं कहिंदे कि जिन्हां ने सजावां पूरियां नहीं कीतियां उन्हां नूं भी छड्ड दो अपनी साडी तुहाडी सारिआं दी इहो मंग है कि जिन्ने सिंह अपनियां सजावां पूरियां कर चुके ने उन्हां नूं रिहा क्यों नहीं कीता जांदा
ਆਪਾਂ ਇਹਨਾਂ ਨਾਲ ਗੱਲ ਡਾਇਲੋਗ ਕਰਨੀ ਆ, ਆਪਾਂ ਲੜਨ ਵਾਸਤੇ ਨਹੀਂ ਆਏ, ਕਿਉਂਕਿ ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ, ਖਾਸ ਕਰਕੇ ਪ੍ਰਸ਼ਾਸਨ ਨੂੰ ਪਤਾ ਹੈ, ਖਾਸ ਕਰਕੇ ਜਿਹੜੇ ਵੀਰ ਪੱਤਰਕਾਰ ਨੇ ਇਹਨਾਂ ਨੂੰ ਪਤਾ ਹੈ ਵੀ ਕੇਵਲ 1-2 ਸਾਲ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ 3 ਪੁਲਿਸ ਮੁਲਾਜ਼ਮਾਂ ਨੂੰ 3 ਸਾਲ ਦੀ ਸਜ਼ਾ ਦੇ ਤੋਂ ਬਾਅਦ ਹੀ ਉਹਨਾਂ ਨੂੰ ਬਰੀ ਕਰ ਦਿੱਤਾ, ਹਾਲਾਂਕਿ ਉਹਨਾਂ ਨੂੰ 20 ਸਾਲ ਉਮਰ ਕੈਦ ਸੀ। ਜੇ ਉਹਨਾਂ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਨੇ ਲੋਕਾਂ ਦੇ ਬੱਚੇ ਮਾਰੇ ਆ, ਉਹਨਾਂ ਵਿੱਚ ਮੈਂ ਵੀ ਹਾਂ, ਮੇਰੇ ਬਾਪ ਅਤੇ ਮੇਰੇ ਚਾਚੇ ਤਾਏ ਸਾਰੇ, ਸਾਡੇ 7 ਮੈਂਬਰ ਪੰਜਾਬ ਪੁਲਿਸ ਨੇ ਮਾਰੇ ਆ। 28 ਸਾਲ ਲੜਾਈ ਕਰਕੇ ਫਿਰ ਉਹਨਾਂ ਨੂੰ ਅਸੀਂ ਜਿਹੜੀਆਂ ਸਜ਼ਾਵਾਂ ਦਿੱਤੀਆਂ ਨੇ, ਅਤੇ ਜੇ ਉਹਨਾਂ ਲੋਕਾਂ ਨੂੰ ਛੱਡਿਆ ਜਾ ਸਕਦਾ ਹੈ, ਕੈਪਟਨ ਅਮਰਿੰਦਰ ਸਿੰਘ ਆਪਣੀ ਕੈਬਨਿਟ ਵਿੱਚ ਫੈਸਲਾ ਕਰਕੇ ਉਹ ਕਰ ਦਿੰਦਾ ਵੀ ਇਹਨਾਂ ਨੂੰ ਰਿਹਾ ਕਰ ਦਿਓ, ਕਿਉਂਕਿ ਉਹਨਾਂ ਨੇ ਸਗੋਂ ਲੋਕਾਂ ਦੇ ਬੱਚੇ ਮਾਰੇ ਸਨ। ਜਿਹੜੇ ਭਾਈ ਜਗਤਾਰ ਸਿੰਘ ਹਵਾਰਾ ਜਾਂ ਉਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਨੇ ਉਸ ਬੰਦੇ ਨੂੰ ਮਾਰਿਆ ਸੀ ਜਿਹੜੇ ਬੰਦੇ ਨੇ ਸਾਡੇ ਨੌਜਵਾਨਾਂ ਦਾ ਘਾਣ ਕੀਤਾ ਸੀ। ਉੱਥੇ ਕੋਈ ਪੈ ਜ਼ਮੀਨ ਦੀ ਜਾਂ ਕਿਸੇ ਘਰ ਦੀ ਕੋਈ ਲੜਾਈ ਨਹੀਂ ਸੀ, ਉਹਦੀ ਕੋਈ ਆਪਣੀ ਲੜਾਈ ਨਹੀਂ ਸੀ ਭਾਈ ਜਗਤਾਰ ਸਿੰਘ ਹਵਾਰਾ ਤੇ ਉਹਨੇ ਸਾਥੀਆਂ ਦੀ, ਉਹਨਾਂ ਦੀ ਲੜਾਈ ਸੀ ਉਹਨਾਂ ਅਫਸਰਾਂ ਦੇ ਖਿਲਾਫ ਜਿਨ੍ਹਾਂ ਨੇ ਸੈਂਟਰ ਦੇ ਸਾਰਿਆਂ ਤੇ ਸਾਡੇ ਪੰਜਾਬ ਦੇ ਵਿੱਚ ਅੱਗ ਲਾਈ ਸੀ, ਤੇ ਉਹਨਾਂ ਨੇ ਬੇਅੰਤ ਸਿੰਘ ਨੂੰ ਮਾਰਿਆ, ਜਿਹੜੇ ਜਿਨ੍ਹਾਂ ਦੀ ਰਿਹਾਈ ਵਾਸਤੇ ਆਪਾਂ ਆਏ ਹਾਂ। ਇਸ ਕਰਕੇ ਆਪਾਂ ਜੇ ਕੋਈ ਗਲਤ ਸਟੈਪ ਚੁੱਕਦੇ ਹਾਂ ਤੇ ਇਹ ਹੋਰ ਕਿਸੇ ਬੰਨੇ ਗੱਲ ਜਾਏਗੀ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਵਾਰ ਵਾਰ ਤੁਹਾਡੇ ਚਰਨਾਂ ਤੇ ਨਮਸਕਾਰ ਹੈ ਕਿ ਤੁਸੀਂ ਖਾਸ ਕਰਕੇ ਨੌਜਵਾਨ ਜਿਹੜੇ ਸਾਡੀ ਆਵਾਜ਼ ਦੇ ਉੱਤੇ ਇੱਥੇ ਪਹੁੰਚੇ ਹੋ। ਤੁਹਾਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਾਂ ਜਾਬਤੇ ਵਿੱਚ ਰਹਿ ਕੇ ਗੱਲ ਕਰਨੀ ਹੈ। ਲੜਾਈਆਂ ਜਿੰਨੀਆਂ ਮਰਜ਼ੀ ਹੋ ਜਾਣ, ਜਿੰਨਾ ਚਿਰ ਕੋਈ ਟੇਬਲ ਤੇ ਨਹੀਂ ਬਹਿੰਦਾ ਉਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ। ਇਸ ਕਰਕੇ ਆਪਾਂ ਇੱਥੇ ਫੈਸਲਾ ਕੁੰਨ ਕੋਈ ਤੇ ਇਸ ਕਰਕੇ ਬੇਨਤੀ ਆ ਕਿ ਸਾਡੇ ਵਕੀਲਾਂ ਦੀ ਟੀਮ ਜਿਹੜੀ ਉਹ ਵੀ ਇੱਥੇ ਪਹੁੰਚੀ ਆ, ਉਹ ਹੁਣ ਬੋਲਣਗੇ। ਇੱਕ ਨਾ ਫਿਰ ਬੇਨਤੀ ਆ ਕਿ ਸਾਰੇ ਵੀਰ ਬਹਿ ਜਾਓ, ਸਾਰੇ ਭਾਈ ਬੈਠ ਜਾਓ, ਸਾਰੇ ਬੈਠ ਜਾਓ। ਤੁਹਾਡੇ ਚਰਨਾਂ ਵਿੱਚ ਫਿਰ ਨਮਸਕਾਰ ਹੈ ਕਿ ਤੁਸੀਂ ਇੱਥੇ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਅਸੀਂ ਸੰਗਤ ਦੇ ਚਰਨੀ ਕਰਦੇ ਹਾਂ, ਡਿਸਿਪਲਿਨ ਨੂੰ ਕਾਇਮ ਰੱਖੋ ਜੀ। ਤੇ ਜਿੱਥੇ ਹੁਣ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਸਰਦਾਰ ਅਮਰ ਸਿੰਘ ਜੀ ਚਹਿਲ, ਜੋ ਹਵਾਰਾ ਕਮੇਟੀ ਦੇ ਇਹ ਮੈਂਬਰ ਵੀ ਨੇ, ਇਹ ਤੁਹਾਡੇ ਨਾਲ ਵਿਚਾਰ ਰੱਖ ਰਹੇ ਨੇ ਜੀ। ਇਹਨਾਂ ਦੀ ਗੱਲ ਧਿਆਨ ਦੇ ਨਾਲ ਸੁਣੀ ਜਾਵੇ ਜੀ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੰਘ ਸਾਹਿਬ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਦੇ ਬਾਰੇ ਨਾਰਾ ਲਾਵਾਂਗਾ, ਤੁਸੀਂ ਬੁਲੰਦੀ ਨਾਲ ਉਹਦਾ ਜਵਾਬ ਦੇਣਾ। ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਜਥੇਦਾਰ ਜਗਤਾਰ ਸਿੰਘ ਜੀ ਹਵਾਰਾ। ਮੇਰੇ ਵੀਰੋ ਭੈਣੋ ਭਰਾਵੋ, ਇੱਕ ਬੇਨਤੀ ਛੋਟੀ ਜਿਹੀ ਕਰਨੀ ਆ ਤੁਹਾਡੇ ਸਾਹਮਣੇ। ਮੈਂ 40 ਸਾਲ ਤੋਂ ਇਹ ਪੰਥਕ ਮਾਮਲਿਆਂ 'ਚ ਅਸੀਂ ਸਿੰਘਾਂ ਦੇ ਕੇਸ ਲੜਦੇ ਆਏ ਹਾਂ। ਅਸੀਂ ਇਹ ਲੜਾਈ ਜਿਹੜੀ ਹੈ ਲੰਬੀ ਹੈ, ਆਪਾਂ ਇਸ ਲੜਾਈ ਨੂੰ ਅਮਨ ਦੇ ਨਾਲ ਜਿਹੜਾ ਅੱਗੇ ਤੋਰਨਾ ਹੈ। ਤੁਸੀਂ ਕਿਸਾਨਾਂ ਦਾ ਮੋਰਚਾ ਦੇਖ ਲਿਆ ਹੈ, ਉਹਨਾਂ ਨੇ ਅਮਨ 'ਚ ਰਹਿ ਕੇ ਸਾਰੀ ਦੁਨੀਆ 'ਚ ਆਪਣੀ ਜਿਹੜੀ ਹੈ ਸ਼ੋਹਰਤ ਵੀ ਖੱਟ ਲਈ ਹੈ ਔਰ ਆਪਣਾ ਮੋਰਚਾ ਵੀ ਜਿੱਤ ਲਿਆ ਹੈ। ਸੋ ਬੇਨਤੀ ਹੈ, ਫੈਸਲਾ ਇਹ ਪੰਥ ਵੱਲੋਂ ਹੋਇਆ ਹੈ ਵੀ ਕੁਛ ਨੁਮਾਇੰਦੇ ਇੱਥੋਂ ਤੁਹਾਡੇ ਵਿੱਚੋਂ ਗਵਰਨਰ ਨੂੰ ਮਿਲ ਜਾਣਗੇ, ਉਹ ਉੱਥੋਂ ਮਿਲ ਕੇ ਆਪਣਾ ਜਿਹੜਾ ਹੈ ਪ੍ਰਮਾਣ ਪੱਤਰ ਦੇਣਗੇ ਵੀ ਸਾਡੀਆਂ ਇਹ ਮੁਸ਼ਕਲਾਂ ਨੇ, ਤੁਸੀਂ ਸਿੰਘ ਕਿਉਂ ਨਹੀਂ ਛੱਡ ਰਹੇ, ਛੱਡੋ। ਸੋ ਤੁਸੀਂ ਬੇਨਤੀ ਹੈ ਬੈਰੀਕੇਡ ਨਾ ਤੋੜੋ, ਇੱਥੇ ਲੰਗਰ ਛਕੋ, ਆਪਸ ਵਿੱਚ ਦੀ ਵਿਚਾਰ ਕਰੋ, ਸਟੇਜ ਚੱਲਦੀ ਰਹੇਗੀ। ਸਾਡੇ ਸਿੰਘ ਸਾਹਿਬਾਨ ਨੇ, ਬੜੇ ਪਾਏਦਾਰ ਲੀਡਰ ਸਾਹਿਬਾਨ ਨੇ, ਉਹ ਤੁਹਾਡੇ ਨਾਲ ਆਪਣੇ ਜਿਹੜੇ ਵਿਚਾਰ ਸਾਂਝੇ ਕਰਨਗੇ। ਜੇ ਤੁਹਾਡੇ ਵਿੱਚੋਂ ਵੀ ਕਿਸੇ ਨੇ ਆਪਣੇ ਵਿਚਾਰ ਦੱਸਣੇ ਹੋਣਗੇ ਤਾਂ ਸਟੇਜ 'ਤੇ ਆ ਜਾਓ। ਪਰ ਐਸੀ ਗੱਲ ਜਿਹੜੀ ਹੈ ਦੁਬਾਰਾ ਫਿਰ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਜੋ ਤੁਸੀਂ ਅੱਜ ਆਪਣਾ ਜਲਵਾ ਦਿਖਾਇਆ ਹੈ ਇਹਨੂੰ ਅਮਨ ਦੇ ਤੌਰ 'ਤੇ ਰੱਖੀਏ। ਜੇ ਪਾਣੀ ਦੀਆਂ ਵਿਛਾੜਾਂ, ਸਾਡੇ ਕੋਈ ਬਜ਼ੁਰਗਾਂ ਨੂੰ ਚੋਟਾਂ ਲੱਗਦੀਆਂ, ਮਾਤਾਵਾਂ ਭੈਣਾਂ ਨੂੰ ਚੋਟਾਂ ਲੱਗਦੀਆਂ, ਉਹਦੇ ਨਾਲ ਸਾਨੂੰ ਕੋਈ ਖਾਸ ਨਹੀਂ ਫਾਇਦਾ ਹੋਣਾ। ਅਤੇ ਜੇ ਤੁਹਾਡਾ ਇਹ ਸ਼ਾਂਤਮਈ ਇਸ ਤਰ੍ਹਾਂ ਦਾ ਜਿਹੜਾ ਹੈਗਾ ਮੋਰਚਾ, ਇਹ ਸਰਕਾਰ ਨੂੰ ਪਤਾ ਲੱਗ ਜਾਏਗਾ ਵੀ ਆਉਣ ਵਾਲੇ ਸਮੇਂ 'ਚ ਜਿੱਦਾਂ ਉਹ ਕਿਸਾਨਾਂ ਦੇ ਮੋਰਚੇ ਨੂੰ ਇਹ ਸਮਝਦੇ ਸੀ ਵੀ ਐਵੇਂ ਫਜ਼ੂਲ ਹੈ, ਇਹਨਾਂ ਨੂੰ ਪਤਾ ਲੱਗ ਜਾਏਗਾ ਵੀ ਪੰਜਾਬ ਦਾ ਇਕੱਲਾ ਬੱਚਾ ਜਿਹੜਾ ਹੈ ਉਹ ਆਪਣੇ ਸਿੰਘਾਂ ਦੇ ਹੱਕ 'ਚ ਨੇ, ਉਹਨਾਂ ਨੂੰ ਛਡਾ ਕੇ ਉਹਨਾਂ ਨੂੰ ਰਿਹਾਈ ਕਰਕੇ ਜਿਹੜਾ ਹਿੱਸਾ ਲੈਣਗੇ। ਸੋ ਇਹ ਬੇਨਤੀ ਪ੍ਰਵਾਨ ਕਰਿਓ, ਇੱਥੇ ਨਾਰੇ ਲਾਓ, ਇੱਥੇ ਜਕਾਰੇ ਲਾਓ, ਇੱਥੇ ਵਖਿਆਨ ਸੁਣੋ, ਇੱਥੇ ਸਭ ਨੂੰ ਜਿਹੜਾ ਹੈ
जिहड़ा है अमन च रह के इस तों अगे ना जाण दी बेनती है। असी प्रबंधक दे तौर ते तुहानूं इह बेनती करदे हां जो फैसला पंथ दे नुमाइंदे जाणगे गवर्नर को ਉਹ ਆਣ ਕੇ ਤੁਹਾਨੂੰ ਦੱਸਣਗੇ ਵੀ ਇਹ ਨਤੀਜਾ ਹੈ। ਜੇ ਉਹ ਨਤੀਜਾ ਵਿਧੀ ਪੂਰਵਕ ਠੀਕ ਹੋਇਆ ਨਹੀਂ ਤਾਂ ਇਸ ਤੋਂ ਬਾਅਦ ਆਣ ਕੇ ਤੁਹਾਡੇ ਨਾਲ ਫੈਸਲਾ ਕੀਤਾ ਜਾਏਗਾ। ਜਿੱਦਾਂ ਕਿਸਾਨਾਂ ਨੇ ਪੱਕਾ ਮੋਰਚਾ ਲਾਇਆ ਸੀ, ਹੋ ਸਕਦਾ ਅਸੀਂ ਇੱਥੇ ਪੱਕਾ ਮੋਰਚਾ ਲਾ ਦਈਏ ਜਿੰਨਾ ਚਿਰ ਐਸੀ ਆਪਾਂ ਕੋਈ ਨਹੀਂ ਐਸੀ ਗੱਲ ਕੋਈ ਨਹੀਂ ਕਰਨੀ ਜਿਹਦੇ ਨਾਲ ਸਰਕਾਰ ਨੂੰ ਇਹ ਮੌਕਾ ਮਿਲੇ ਸਾਡੇ ਤੇ ਕੋਈ ਤਸ਼ੱਦਦ ਕਰੇ, ਸਾਡੇ ਤੇ ਲਾਠੀ ਚਾਰਜ ਕਰੇ, ਸਾਡੇ ਤੇ ਪਾਣੀ ਦੀਆਂ ਬਿਸ਼ਾਰਾਂ ਕਰੇ, ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਪੂ ਗੁਰਚਰਨ ਸਿੰਘ ਜੀ ਜੋ ਹਬਾਰਾ ਸਾਹਿਬ ਜੀ ਦੇ ਨਾਮ ਦੁਆਰਾ ਹੈਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਗਵਰਨਰ ਸਾਹਿਬ ਦੇ ਨਾਲ ਅੱਜ ਡੈਪੂਟੇਸ਼ਨ ਮਿਲਣ ਜਾ ਰਿਹਾ ਉਹਦੇ ਵਿੱਚ ਅਮਰ ਸਿੰਘ ਜੀ ਚਾਹਲ, ਬਾਪੂ ਗੁਰਚਰਨ ਸਿੰਘ ਜੀ ਜੋ ਜਗਤਾਰ ਸਿੰਘ ਹਵਾਰਾ ਜੀ ਜਥੇਦਾਰ ਸਾਹਿਬ ਦੇ ਪਿਤਾ ਜੀ ਨੇ, ਅਤੇ ਸਿਰਸਾ ਸਾਹਿਬ ਅਤੇ ਜੌਲੀ ਸਾਹਿਬ ਐਡਵੋਕੇਟ ਸਾਹਿਬ ਜੋ ਵੀ ਇਹ ਡੈਪੂਟੇਸ਼ਨ ਹੈ ਸੱਤ ਬੰਦਿਆਂ ਦਾ ਜੋ ਬਣਾਇਆ ਉਹ ਗਵਰਨਰ ਸਾਹਿਬ ਨੂੰ ਮਿਲਣ ਜਾ ਰਿਹਾ। ਸਟੇਜ ਚੱਲਦੀ ਰਹੂ, ਉੱਥੋਂ ਕੀ ਹੰਗਾਰਾ ਮਿਲਦਾ, ਗਵਰਨਰ ਸਾਹਿਬ ਮਿਲਦੇ ਨੇ ਨਹੀਂ ਮਿਲਦੇ, ਆਪਾਂ ਉਨਾ ਟਾਈਮ ਇੱਥੇ ਮੋਰਚਾ ਜਾਰੀ ਰੱਖਣਾ ਸ਼ਾਂਤਮਈ ਤਰੀਕੇ ਦੇ ਨਾਲ। ਜਿੰਨੀਆਂ ਵੀ ਜਥੇਬੰਦੀਆਂ ਆਈਆਂ ਨੇ, ਚਾਹੇ ਜਿੰਨੀਆਂ ਵੀ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਆਏ ਨੇ, ਸਾਰੀਆਂ ਸਟੈਟੀਆਂ ਦੇ ਲੋਕ ਆਏ ਨੇ, ਬੇਨਤੀ ਕਰਦੇ ਹਾਂ ਕਿ ਬੜੀ ਖੁਸ਼ੀ ਦੀ ਵੀ ਗੱਲ ਹੈ ਅਤੇ ਅੱਜ ਬੜੀ ਗਮੀ ਦੀ ਵੀ ਗੱਲ ਹੈ। ਗਮੀ ਦੀ ਗੱਲ ਇਸ ਤਰੀਕੇ ਦੇ ਨਾਲ ਹੈ ਕਿ ਸਾਨੂੰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ 30-30 ਸਾਲ ਤੋਂ 36-36 ਸਾਲ ਤੋਂ 25-25 ਸਾਲ ਬਾਅਦ ਸਾਨੂੰ ਇਹ ਰੋਸ ਮੁਜ਼ਾਹਰੇ ਕਰਨੇ ਪੈਂਦੇ ਨੇ। ਸਜ਼ਾਵਾਂ ਪੁੱਕੀਆਂ ਹੋ ਚੁੱਕੀਆਂ ਨੇ, 3-3 ਵਾਰੀ ਅਸੀਂ ਸਜ਼ਾਵਾਂ ਕੱਢ ਚੁੱਕੇ ਹਾਂ ਅਤੇ ਸਾਡੇ ਲਈ ਬੜੀ ਦੁਵਿਧਾ ਬਣੀ ਹੋਈ ਹੈ। ਅਤੇ ਹੁਣ ਬੇਨਤੀ ਇਹ ਹੈ ਕਿ ਭਾਈ ਕਿਸੇ ਤੋਂ ਕਾਇਮ ਰੱਖਣਾ ਹੈ, ਬਹਿ ਜਾਓ ਭਾਈ, ਬਹਿ ਜਾਓ ਭਾਈ, ਬੇਨਤੀ ਇਹ ਹੈ ਭਾਈ ਸਤਨਾਮ ਸਿੰਘ ਜੀ, ਭਾਈ ਸਤਨਾਮ ਸਿੰਘ ਜੀ ਇੱਕ ਮਿੰਟ ਬੁਲਾ ਦੇਣਾ ਯਾਰ, ਮੇਰੀ ਗੱਲ ਕਿਉਂ ਨਹੀਂ ਸੁਣਦਾ ਭਾਈ ਮਨਦੀਪ, ਭਾਈ ਸਤਨਾਮ ਸਿੰਘ ਜੀ ਸਾਰੀ ਸੰਪਤੀ ਨਾਲ ਵੀ ਪ੍ਰਾਪਤ ਕਰ ਲੇ। ਇਸ ਕਰਕੇ ਅੱਜ ਜਥੇਦਾਰ ਹਵਾਰਾ ਸਾਹਿਬ ਦੀ ਰਿਹਾਈ ਵਾਸਤੇ ਆਪਾਂ ਸਾਰੇ ਇਕੱਠੇ ਹੋਏ ਹਾਂ ਤੇ ਜਿਹੜਾ 10 ਮਿੰਟ ਦਾ ਸਿਮਰਨ ਇਹ ਬੇੜਾ ਪਾਰ ਲਾ ਦੇਗਾ। ਅੱਜ ਜੋੜ ਕੇ ਬੇਨਤੀ ਹੈ ਵੀ ਬਹਿ ਕੇ ਉਹਨਾਂ ਚਿਰ ਜਿੰਨਾ ਚਿਰ ਵਾਪਸੀ ਆਉਂਦੇ ਨੇ ਆਪਾਂ ਨਾਮ ਸਿਮਰਨ ਜਾਰੀ ਰੱਖੀਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਪ੍ਰਭ ਸਿੰਘ ਸਿੱਧੂ ਦੀ ਰਿਪੋਰਟ।